ਚੱਲ ਸਾਵੇਂ ਦਿੰਨੀ ਆ ਕੱਪੜੇ ਬਥੇਰਾ ਫਰਕ ਪੈ ਗਿਆ ਮੌਸਮ ਤੁਸੀਂ ਕਿੱਥੇ ਮੈਂ ਤਾਂ ਨਾ ਨਿੰਮੋ ਕੇ ਪਿੰਡ ਜਾ ਕੇ ਆਂਦਾ ਸੀ ਉਹਦੇ ਬਾਪੂ ਨੂੰ ਸੁਨੇਹਾ ਲਾ ਕੇ ਆਣਾ ਸੁਨੇਹਾ ਬੈਠੋ ਰੇ ਉਹਨੂੰ ਤੁਸੀਂ ਕਾਹਦਾ ਸੁਨੇਹਾ ਲਾ ਕੇ ਆਉਣਾ ਵੀ ਉਹ ਨਿੰਮੋ ਨੂੰ ਛੱਡ ਜੂਗਾ ਪਰ ਕਾਹਦੇ ਲਈ ਦਿਮਾਗ ਵੀ ਠੀਕ ਆ ਨਾਲੇ ਜੇ ਗੱਲ ਦਾ ਮੰਮੀ ਨੂੰ ਪਤਾ ਲੱਗ ਗਿਆ ਨਾ ਤਾਂ ਦੇਖ ਲਓ ਤੁਹਾਡੇ ਨਾਲ ਕੀ ਬਣਨੀ ਆਗੀ ਜਲੂਸ ਕੱਢ ਕੇ ਰੱਖ ਦੇਣਾ ਆਪ ਤਾਂ ਤੁਸੀਂ ਜੁੱਤੀਆਂ ਖਾਣੀਆਂ ਖਾਣੀਆਂ ਨੇ ਨਾਲ ਮੇਰੇ ਵੀ ਪਵਾਉਂਗੇ ਓਏ ਕੋਈ ਨਹੀਂ ਕੁਛ ਕਹਿੰਦਾ ਹੈਗਾ ਮੈਨੂੰ ਬੇਬੇ ਨਹੀਂ ਕਹਿ ਵੀ ਉਹਦੇ ਬਾਪੂ ਨੂੰ ਸੁਨੇਹਾ ਲਾ ਕੇ ਆ ਜਾ ਕੇ ਮੰਮੀ ਨੇ ਐਡੀ ਗੱਲ ਕਹਿਤੀ ਹੋਰ ਉਹ ਕਹਿੰਦੀ ਮੇਰਾ ਤਾਂ ਜੀ ਨਹੀਂ ਲੱਗਦਾ ਹੈਗਾ ਕਹਿੰਦੀ ਕਹਿੰਦੀ ਨਾਲੇ ਤੇਰੇ ਕਰਕੇ ਕਹਿੰਦੀ ਸੀ ਵੀ ਤੂੰ ਇਕੱਲੀ ਰਹਿਣੀ ਹੈ ਕਿਤੇ ਸੁਪਨਾ ਸੁਪਨਾ ਤਾਂ ਨਹੀਂ ਦੇਖ ਲਿਆ ਤੁਸੀਂ ਨੇ ਉਹ ਲੈ ਬੋਲੀਏ ਮੈਂ ਤਾਂ ਕਾਲੀ ਕਾਲੀ ਤੈਨੂੰ ਦੱਸਣੀ ਭੁੱਲ ਗਿਆ ਉਹ ਖੇਤ ਪਾਣੀ ਨਹੀਂ ਦੇ ਚੱਕਰਾਂ 'ਚ ਨਹੀਂ ਤੁਰਿਆ ਫਿਰਦਾ ਸੀਗਾ ਤਾਂ ਕਰਕੇ ਅੱਛਾ ਚੱਲ ਦੇਖ ਲਓ ਤੇ ਰੋਟੀ ਉਹ ਰੋਟੀ ਰੋਟੀ ਬਾਅਦ 'ਚ ਖਾਂਦਾ ਰਹੂੰਗਾ ਬਾਅਦ 'ਚ ਵੈਸੇ ਤਾਂ ਮੈਂ ਮਣੀ ਨੂੰ ਕਹਿ ਕੇ ਆਇਆ ਵੀ ਖੇਤ ਧਿਆਨ ਰੱਖੀ ਪਾਣੀ ਦੀ ਵਾਰੀ ਹੈ ਪਰ ਤੈਨੂੰ ਪਤਾ ਹੀ ਉਹਦੇ ਕੰਮ ਧੰਦੇ ਕਿਵੇਂ ਦੇ ਨੇ ਤੁਸੀਂ ਉਹਨੂੰ ਕਾਹਦੇ ਵਾਸਤੇ ਕਹਿਣਾ ਸੀ ਤੁਹਾਨੂੰ ਚੰਗਾ ਭਲਾ ਤਾਂ ਪਤਾ ਗਾ ਉਹਦਾ ਵੀ ਕੀ ਕੁਛ ਕਰਦਾ ਉਹ ਕੀ ਕੁਛ ਨਾ ਓਏ ਕੁਛ ਨਹੀਂ ਕਰਦਾ ਹੈਗਾ ਅੱਜ ਬਹੁਤ ਸਿਆਣੇ ਸਿਆਣੇ ਗੱਲਾਂ ਕੀਤੀਆਂ ਉਹਨੇ ਮੇਰੇ ਨਾਲ ਕਹਿੰਦਾ ਬਾਈ ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਰਹੋਗੇ ਨਾ ਸਾਰਾ ਕੁਝ ਛੱਡ ਦੂੰਗਾ ਗੱਲ ਸੁਣ ਮੇਰੀ ਜੇ ਕਿਤੇ ਮੇਰੇ ਤੋਂ ਪਹਿਲਾਂ ਆ ਵੀ ਗਿਆ ਨਾ ਐਵੇਂ ਨਾ ਉਹਨੂੰ ਖੜੀ ਕਹਾੜੀ ਵਾਂਗੂ ਪੈ ਜੀ ਆਹੋ ਮਿੱਠੀਆਂ ਗੋਲੀਆਂ ਦਿੰਦਾ ਤੁਹਾਨੂੰ ਸਭ ਪਤਾ ਮੈਨੂੰ ਤੁਹਾਨੂੰ ਦੇ ਲੱਛਣ ਨਹੀਂ ਪਤਾ ਕਿਹੋ ਜਿਹੇ ਨੇਗੇ ਓਏ ਚੱਲ ਕੋਈ ਗੱਲ ਨਹੀਂ ਜਿਵੇਂ ਦਾ ਵੀ ਹੈਗਾ ਤਾਂ ਆਪਣਾ ਉਹ ਆਪਣਾ ਸਿਰ ਪਾੜ ਦਈਏ ਕੋਈ ਨਹੀਂ ਮੈਂ ਆਪੇ ਸਮਝਾ ਲੂੰਗਾ ਉਹਨੂੰ ਪਿਆਰ ਨਾਲ ਤੁਸੀਂ ਨਾ ਫਾਲਤੂ ਬੋਲਿਆ ਕਰੋ ਉਹਨੂੰ ਚੱਲ ਠੀਕ ਆ ਚੱਲ ਠੀਕ ਹੈ ਚੰਗਾ ਮੈਂ ਆ ਜਾਊਂਗਾ ਚੰਗਾ ਜਲਦੀ ਜੇ ਮੰਮੀ ਆ ਗਈ ਉਹਨੂੰ ਕਹਿ ਦੀ ਵੀ ਉੱਧਰ ਗਿਆ ਹੈਗਾ ਉਹ ਠੀਕ ਹੈ ਪਤਾ ਨਹੀਂ ਕਿਉਂ ਮੈਨੂੰ ਤਾਂ ਨਹੀਂ ਇਹ ਗੱਲ ਹਜ਼ਮ ਜੀ ਹੋ ਰਹੀ ਮੰਮੀ ਨੇ ਕਹਿਤਾ ਲੈ ਨਿੰਮੋ ਬਿਨਾਂ ਕਿ ਜੀ ਨਹੀਂ ਲੱਗਦਾ ਇੱਕ ਦਿਨ ਤਾਂ ਇਹ ਕਹਿੰਦੇ ਸੀ ਜੇ ਤੇਰੇ ਨਾਲੇ ਤਾਂ ਇਹ ਕਹਿੰਦੀ ਸੀ ਜੇ ਕਿਸੇ ਨੇ ਮੇਰੇ ਲਵੇ ਨਿੰਮੋ ਦਾ ਨਾਮ ਵੀ ਲੈ ਲਿਆ ਤਾਂ ਮੈਂ ਮਾਰ ਕੇ ਰੱਖ ਦੂੰ ਫਿਰ ਹੁਣ ਕੀ ਹੋ ਗਿਆ ਚੱਲ ਦੇਖਦੇ ਹਾਂ ਕੋਈ ਨਾ ਕੋਈ ਗੱਲਬਾਤ ਪੱਕਾ ਆ ਗਈ ਐਂ ਤਾਂ ਨਹੀਂ ਬੁਲਾ ਸਕਦੀ ਮਾਂ ਨੂੰ ਪੁੱਛ ਕੇ ਦੇਖੂੰਗੀ ਮੈਂ ਵੀ ਕੀ ਪਤਾ ਦੱਸੇ ਦੇਵੇ